हाय हाय की लोड़ा आ गए इन्हां नूं भोरा संग शर्म नहीं है। साढ़े टाइम तो जब ए रिश्ता टुट जाता सी शर्म दियां माड़ियां दो दो महीने घरों नहीं सी बाहर निकल दियां। कई लोग होंदे ही इदां दे ने जिन्हां नूं बस ताने मारन दा ही शौक हुंदा आ, सवेरे उठदे ही शुरू हो जांदे ने वी अज कीहदा दिन खराब करना आ। बेबे मैं इतों लंघी जाती सी, मैं चल बेबे का पता सता लिया माड़ा जा, अफसोस ही करे अफसोस थोड़ी बहू की छोटी भैन का रिश्ता नहीं टूटिया ओद अफसोस करना ही हूने जी हल हल कर दी दोनों जनी अंदर बड़िया ने बहू की छोटी भैन नहीं सी। हाय हाय की लोड़ा आ गए इन्हों भोरा संग शर्म नहीं है। साढ़े टाइम तो जब ए रिश्ता टुट जाता सी शर्म दियां माड़ियां दो दो महीने घरों नहीं सी बाहर निकल दियां। काली संग शर्म रहेगी जमाना ही बदल गया। वोट है जे जमाने नू मैं माड़ा जा बिंद झट बहू को जाया हूं। ले भी आज बड़ा बढ़िया हो गया, अपनी रिंकी ने 7 बैंड ले ले। ये तो हुण अगे दा पता कीता पढ़ाई दा पुछ के आई आ कुछ? हां जी पुछ तो आए हैं फुफड़ जी, पर एक गल वा एदियां उम्मीदां नूं खंभ तुसीं ही दित्ते आ। मेरे मम्मी तो इन्ना कुछ करन जोगे भी नहीं हैगे, पर फुफड़ जी खर्च बहुत हो जाना, एक बारी फिर सोच लो तुसीं। तीआं ते पैसे लाउण वाले मापे ये नहीं सोचदे हुंदे वी किन्ने लगणे आ। धी दी जिंदगी बननी चाहीदी, उह पढ़ने जा रही आ, उहदे भविख दा सवाल है। ओ भाई साहब घबराउण दी कोई गल नहीं, असीं तुहाडे नाल खड़े आ। जे 5-4 लख लग भी गया असीं दे देंगे होर। ओ नहीं भाजी कोई गल नहीं, तुसीं कहता समझ लो आ गए। इहनूं वतीब बनाया तो हुण समझ लो मैं ये जिन्ना खर्चा चाहे 20 लगे 25 लगे वो हुण मेरे सिर मैं ही लाऊंगा। हाय हाय थोड़े तो सारे दे मूंह उतरे पए ने, ये दुख कहड़ा झलने सौखे पए ने। जद रिश्ता टुट जाए अगला दोबारा करन लगे 100 बारी सोचदा। चलनी कुड़िया तू इधर हो। आंटी होया की आ? गैबी मैथों तो तेरा दुख झल्या नहीं जांदा, चंगा भला वधिया रिश्ता आया सी फिर टुट गया। अगे जिहड़े कई रिश्ते आए सी ओ इस करके टुट गए, थोड़े भाई नहीं हैगा। आ जिहड़ा हुण माड़ा मोटा सिरे चढ़न लग्या सी ये भी टुट गया। ये रिश्ता टुटिया नहीं हैगा, असी आप ना कीती आ, ना असी अपनी कुड़ी आह खूह च सुटनी सी। हुण थोनू किहड़ी किहड़ी गल दा मैं हौसला देवां, अंदरों भावें लख दुख होण पर बाहरों तां हौसले दा दिखावा करना ही पैंदा। आ गई तीलां वाली डब्बी, असीं भैन जी की विखावा करदे दसो पहला। सानू तो 1% भी कुड़ी का रिश्ता टुटन का दुख नहीं, सानू तो खुशी साड़ी जान बच गई, साड़ी धी की जान बच गई। हुण भावें तुसीं मैनू तीलां दी डब्बी कहो भावें जो मर्जी कहो मैनू नहीं कोई परवाह हैगी। कुड़िए हुण तेरा हो औखा ही गया, भावें तेरा फुफड़ कही जांदा मैं पैसे ला दूं आए कर दूं वो कर दूंगा, तेनू हौसले दे जांदा, पर तू देखी मौके ते तां आए अंगूठा दिखाऊ तेनू। सब तो पहला आह तेरा फुफड़ ही भज्जू, पिट्टी जाई फिर आपदे कर्मां नूं। ਭਾਨੂ ਆਂਟੀ ਤੁਸੀਂ ਮੈਨੂੰ ਹੌਸਲਾ ਤਾਂ ਕੀ ਦੇਣਾ, ਤੁਸੀਂ ਤਾਂ ਬਲਦੀ ਦੇ ਤੇਲ ਪਾਣ ਆ ਗਏ। ਔਲੇ ਦਾ ਖਾਦਾ ਤੇ ਭਾਨੋ ਦਾ ਕਿਹਾ ਬਾਅਦ ਚੇਤੇ ਆਉਂਦਾ, ਫਿਰ ਨਾਲੇ ਭਾਨੋ ਨੂੰ ਯਾਦ ਕਰੇਗੀ ਨਾਲੇ ਅੱਖਾਂ 'ਚ ਘਸੁੰਨ ਦੇ ਦੇ ਰੋਵੇਂਗੀ। ਉਹ ਬੀਬੀ ਕੋ ਅਕਲ ਕਰ, ਅਕਲ ਨੂੰ ਹੱਥ ਮਾਰ, ਇੰਨੀ ਤੇਰੀ ਉਮਰ ਹੋ ਗਈ, ਬੱਚੀਆਂ ਦੇ ਘਰ ਉਸਾਈ ਦੇ ਆਉਂਦੇ, ਬੱਚੇ ਨੂੰ ਹੌਸਲਾ ਦੇਈਦਾ ਹੁੰਦਾ ਵੀ ਪੁੱਤ ਅੱਗੇ ਵਧੋ ਕੋਈ ਤਰੱਕੀ ਕਰੋ, ਤੂੰ ਆ ਕੇ ਸਿਆਪੇ ਬੋਲੇ ਵੀ ਇਹ ਕੀ ਮਤਲਬ ਹੁੰਦਾ। ਸਾਡੀ ਧੀ ਆ ਪੜ੍ਹੀ ਲਿਖੀ ਆ, 7 ਬੈਡ ਉਹਨੇ ਲਏ ਹੋਏ ਆ, ਬਾਹਰ ਚੱਲੀ ਆ, ਬਾਹਰ ਜਾ ਕੇ ਕਮਾਊਗੀ ਖਾਊਗੀ ਆਪਣੇ ਪਰਿਵਾਰ ਦਾ ਵੀ ਸੋਚੂਗੀ, ਪਰ ਕਿ ਚੰਗਾ ਹੀਰੇ ਵਰਗਾ ਕੋਈ ਮੁੰਡਾ ਲੱਭੂਗਾ ਉਹਦੇ ਨਾਲ ਫਿਰ ਵਿਆਹ ਕਰਾਂਗੇ। ਬੱਚਿਆਂ ਦੀ ਜ਼ਿੰਦਗੀ ਤਾਂ ਸੋਚੀਦਾ ਹੁੰਦਾ, ਤੂੰ ਆ ਗਈ ਨੀਤੀ ਤੇਰਾ ਕੁਛ ਨਹੀਂ ਬਣਨਾ, ਤੇਰਾ ਕੁਛ ਨਹੀਂ ਬਣਨਾ, ਤੇਰਾ ਆਪਣਾ ਕੁਛ ਨਹੀਂ ਬਣਿਆ ਲੱਗਦਾ ਮੈਨੂੰ। ਤੇ ਆ ਤੇਰਾ ਫੁੱਫੜ ਜੋ ਕਹਿੰਦਾ ਕਹੀ ਜਾਵੇ, ਜਦ ਤੇਰਾ ਇੱਥੇ ਨਹੀਂ ਕੁਛ ਬਣਿਆ ਉੱਥੇ ਜਾ ਕੇ ਕੀ ਬਣੂ। ਆਂਟੀ ਜੀ ਅਸੀਂ ਤੁਹਾਨੂੰ ਕੁਛ ਕਹਿੰਦੇ ਨਹੀਂ ਨਾ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਅੱਗੇ ਹੀ ਵਧੀ ਜਾਣਾ ਆ। ਰਿੰਕੀ ਨਾਲੇ ਤੈਨੂੰ ਵੀ ਉਦਾਸ ਹੋਣ ਦੀ ਲੋੜ ਨਹੀਂ ਹੈਗੀ, ਕਈ ਲੋਕ ਹੁੰਦੇ ਹੀ ਇਦਾਂ ਦੇ ਨੇ ਜਿਨ੍ਹਾਂ ਨੂੰ ਬਸ ਤਾਨੇ ਮਾਰਨ ਦਾ ਹੀ ਸ਼ੌਂਕ ਹੁੰਦਾ ਆ, ਸਵੇਰੇ ਉੱਠਦੇ ਹੀ ਸ਼ੁਰੂ ਹੋ ਜਾਂਦੇ ਨੇ ਵੀ ਅੱਜ ਕਿਹਦਾ ਦਿਨ ਖਰਾਬ ਕਰਨਾ ਆ। ਉਹ ਤਿੱਤੀਏ ਫਿਕਰ ਨਾ ਕਰ, ਇਹਦੀਆਂ ਗੱਲਾਂ 'ਤੇ ਧਿਆਨ ਨਾ ਦੇ। ਇਹ ਕਈ ਲੋਕ ਤਾਂ ਇੱਦਾਂ ਦੇ ਸੋਚਦੇ, ਇੱਦਾਂ ਸੋਚਦੇ ਵੀ ਰੱਬ ਨੇ ਜਿਹੜੀ ਜ਼ਬਾਨ ਦਿੱਤੀ ਨਾ ਪਰਲ ਪਰਲ ਬੋਲਣ ਵਾਸਤੇ ਦਿੱਤੀ ਹੈ, ਇਹਦੇ ਤੋਂ ਚੰਗਾ ਲਫ਼ਜ਼ ਕੋਈ ਨਹੀਂ ਕੱਢਣ। ਲੋਕਾਂ ਦੇ ਦਿਲ ਤੋੜੋ, ਲੋਕਾਂ ਦੇ ਮਨ ਤੋੜੋ, ਲੋਕਾਂ ਦੇ ਦਿਲ ਸਾੜੋ, ਕਦੀ ਕੋਈ ਚੱਜ ਦੀ ਗੱਲ ਨਹੀਂ ਕਰਨੀ।
जो तेरा दिल करदा जो तू तारिया जो तेरा निशाना तू अपना ध्यान उत्थे रख। मैं तो एको गल कहना जां तां इन्हां तानियां दे थल्ले दब जो जां फिर उन्हां दे पैर रख के अपनी तरक्की वल वधो ते मंजिल नूं हासिल करो। ਤੁਸੀਂ ਸਹੀ ਕਹਿੰਦੇ ਹੋ ਅੰਕਲ ਜੀ, ਕਿਸੇ ਦੇ ਕਹਿਣ ਨਾਲ ਸਾਡੇ ਤੇ ਕੋਈ ਅਸਰ ਹੋਣਾ ਨਹੀਂ ਚਾਹੀਦਾ। ਮੈਂ ਆਪਣੀ ਮਿਹਨਤ ਕਰਕੇ ਆਪਣੀ ਮੰਜ਼ਿਲ ਤੇ ਜ਼ਰੂਰ ਪਹੁੰਚੂਗੀ। ਹਾਂ ਸ਼ਾਬਾਸ਼, ਜਦੋਂ ਵੀ ਕਿਤੇ ਆਪਾਂ ਨੂੰ ਲੱਗੇ ਨਾ ਵੀ ਲੋਕਾਂ ਦੀਆਂ ਗੱਲਾਂ ਆਪਾਂ ਨੂੰ ਤੰਗ ਕਰ ਰਹੀਆਂ ਨੇ ਤਾਂ ਉਹਨਾਂ ਵੱਲੋਂ ਆਪਦੇ ਕੰਨ ਬੰਦ ਕਰ ਲਓ ਤੇ ਆਪਦੀ ਮੰਜ਼ਿਲ ਵੱਲ ਧਿਆਨ ਦੇਵੋ। ਜੀ ਆਪਾਂ ਇਹ ਸੋਚੀਏ ਵੀ ਲੋਕੀ ਕੀ ਕਹਿਣਗੇ, ਫਿਰ ਕੁੜੀਏ ਸੁਪਨੇ ਅਧੂਰੇ ਰਹਿਣਗੇ। ਚੁੱਪ ਕਰਕੇ ਆਪਣਾ ਤੀਰ ਦਾ ਨਿਸ਼ਾਨਾ ਰੱਖੋ, ਜਿਹੜੀ ਤੁਹਾਡੀ ਮੰਜ਼ਿਲ ਹੈ ਉੱਧਰ ਨੂੰ ਤੁਰੋ, ਇੱਧਰੋਂ ਕੰਨਾਂ 'ਚ ਉਂਗਲਾਂ ਪਾ ਕੇ ਤੁਰੀ ਜਾਓ ਆਰਾਮ ਨਾਲ। ਸਮਝੋ ਵੀ ਮੈਂ ਸੁਣਿਆ ਹੀ ਕੁਛ ਨਹੀਂ, ਗੱਲ ਹੀ ਮੁੱਕਦੀ ਨਾ, ਮੈਂ ਸੁਣਿਆ। ਆਪਣੇ ਧਿਆਨ ਆਪਣਾ ਕੰਮ ਕਰੋ। ਲੋਕਾਂ ਦਾ ਕੀ ਹੈ, ਤੇਲਾਂ ਦੀਆਂ ਡੱਬੀਆਂ ਤੇ ਥਾਂ ਥਾਂ ਫਿਰਦੀਆਂ, ਦੁਕਾਨਾਂ 'ਚ ਵੀ ਮਿਲਦੀਆਂ। ਆਂਟੀ ਜੀ ਤੁਸੀਂ ਫਿਕਰ ਨਾ ਕਰੋ, ਆਉਣ ਵਾਲੇ ਵਕਤ 'ਚ ਮੇਰੀ ਕਾਮਯਾਬੀ ਤੁਹਾਨੂੰ ਜਵਾਬ ਦਊਗੀ। ਜਵਾਬ ਦੇਣਾ ਵੀ ਚਾਹੀਦਾ ਪੁੱਤ ਮੇਰੇ ਵਰਗੇ ਲੋਕਾਂ ਨੂੰ, ਤੁਹਾਨੂੰ ਤੁਹਾਨੂੰ ਸਾਰਿਆਂ ਨੂੰ ਭਾਨੋ ਵਰਗੇ ਲੋਕ ਬਹੁਤ ਮਿਲਣਗੇ, ਤੁਹਾਡੀ ਮੰਜ਼ਿਲ ਤੋਂ ਭਟਕਾਉਣ ਵਾਲੇ, ਤੁਹਾਡਾ ਦਿਲ ਦਿਖਾਉਣ ਵਾਲੇ। ਪਰ ਸਾਨੂੰ ਯਾਦ ਰੱਖਣਾ ਚਾਹੀਦਾ ਸਭ ਤੋਂ ਵੱਡਾ ਜਿਹੜਾ ਜੱਜ ਹੈ ਨਾ ਉਹ ਵਕਤ ਹੈ। ਕਈ ਸਵਾਲਾਂ ਦੇ ਜਵਾਬ ਅਸੀਂ ਆਪ ਨਹੀਂ ਦੇ ਸਕਦੇ, ਪਰ ਸਾਨੂੰ ਵਕਤ ਜਵਾਬ ਦਿੰਦਾ। ਜੇਕਰ ਅਸੀਂ ਉਹਨਾਂ ਸਵਾਲਾਂ ਦੇ ਜਵਾਬ ਆਪ ਹੀ ਦੇਣ ਲੱਗ ਗਏ ਤਾਂ ਅਸੀਂ ਕਦੇ ਵੀ ਮੰਜ਼ਿਲ 'ਤੇ ਨਹੀਂ ਪਹੁੰਚ ਸਕਦੇ। ਬਸ ਤੁਸੀਂ ਇੱਕੋ ਗੱਲ ਦਾ ਧਿਆਨ ਰੱਖਣਾ ਕਿ ਆਪਣੇ ਮਾਈਂਡ ਦੇ ਵਿੱਚ ਨੈਗੇਟਿਵ ਥੋਟਸ, ਨਕਾਰਾਤਮਕ ਗੱਲਾਂ ਨਹੀਂ ਆਉਣ ਦੇਣੀਆਂ। ਪੋਜ਼ਿਟਿਵ ਸੋਚੋ ਤਾਂ ਪੋਜ਼ਿਟਿਵ ਹੀ ਹੋਊਗਾ, ਚੰਗਾ ਸੋਚੋ ਚੰਗਾ ਹੀ ਹੋਊਗਾ। ਹੁਣ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਜਿਨ੍ਹਾਂ ਨੇ ਤੁਹਾਡੀ ਜ਼ਿੰਦਗੀ 'ਚ ਅੜਿੱਕੇ ਪਾਏ, ਤੁਸੀਂ ਉਹਨਾਂ ਦੀਆਂ ਗੱਲਾਂ ਸੁਣ ਕੇ ਘਰ ਬੈਠ ਗਏ ਜਾਂ ਫਿਰ ਆਪਣੀ ਸਫਲਤਾ ਨਾਲ ਉਹਨਾਂ ਨੂੰ ਜਵਾਬ ਦਿੱਤਾ।